Babaji, since the last few years, my daughter has been bringing up her son as a single parent. And since the last few years, she has been taking the support of her elder brother because she lost the drive to do her own, support herself due to certain circumstances and events. Is this going to incur a burden on her karmically? Beta, I don't think so. One should sort of bring these things into calculation to that extent. What is important is, the Lord knows our situation. He knows what we are going through. He knows how much effort we can put in, what our situation is. So consciously, we must try and make a go out of everything. Consciously, we must put in our effort. Beyond that, He knows. And Babaji, when her son, with your grace and blessings, he will be commissioned into the IAF after 3 years, will it be okay for her to go and live with him as a dependent? Why not? Why not? I think every child wants his parents to live with him. If the children have been properly brought up, I don't see any problem. Yes, Babaji, what is the dividing line between self-respect and ego? A little bit of I-ness has to be there, because everything that we do today, we think that we are doing it. So unless we don't work ourselves beyond mind and maya, it is still the I. Even wanting the Lord, I want the Lord, I want His grace. So it's a manner of putting. It's only when we go beyond mind and maya that we will be able to get rid of all this. Yes, Babaji. Till then we can just only go by your help and our discretion. Well, we should exercise a little bit of control where we think or try and see things in totality rather than in isolation. Because whatever happens because of our karmas. And karmas also we have only done, nobody else has done them. Yes. Thank you. ਬਾਬਾ ਜੀ ਇਸ ਦੁਨੀਆ ਵਿੱਚ ਤੁਹਾਡੇ ਤੋਂ ਸਿਵਾਏ ਸਾਡਾ ਕੋਈ ਨਹੀਂ ਹੈ, ਇਸ ਕਰਕੇ ਹਮੇਸ਼ਾ ਆਪਣੇ ਚਰਨਾਂ ਨਾਲ ਲਗਾਈ ਰੱਖਣਾ, ਕਦੇ ਵੀ ਦੂਰ ਨਾ ਕਰਨਾ। ਬੇਟਾ ਮੇਰਾ ਵੀ ਤੇ ਇਸ ਦੁਨੀਆ 'ਚ ਤੁਹਾਡੇ ਤੋਂ ਸਿਵਾਏ ਕੌਣ ਹੈ? ਤਾੜੀ ਇੱਕ ਹੱਥ ਦੇ ਨਾਲ ਤਾਂ ਨਹੀਂ ਵੱਜਦੀ, 2 ਹੱਥ ਚਾਹੀਦੇ ਆ ਨਾ। ਗੁਰੂ ਵੀ ਜੇ ਸ਼ਿਸ਼ ਹੋਊਗਾ ਤਾਂ ਗੁਰੂ ਬਣੂਗਾ, ਜੇ ਸ਼ਿਸ਼ ਨਹੀਂ ਹੋਊਗਾ ਤਾਂ ਗੁਰੂ ਕੀ ਥੋੜੀ ਗੱਲ ਆਊਗਾ। ਉਹ ਬਾਹੂ ਦੇ ਹੈ ਨਹੀਂ, ਮੈਂ ਵਿੱਚ ਐਡ ਗੁਨਾਹ ਨਾ ਹੁੰਦੇ ਤੂੰ ਬਖਸ਼ਿੰਦਾ ਕਿਹਨੂੰ ਹੋ। ਸੋ ਇਹ ਬੇਟਾ ਇਹ ਤਾਂ ਰਿਸ਼ਤਾ ਦੋਨੋਂ ਤਰਫੋਂ ਹੁੰਦਾ ਹੈਗਾ। ਬਾਬਾ ਜੀ ਪੂਰੇ ਪਰਿਵਾਰ ਤੇ ਧਿਆਨ ਬਣਾਏ ਰੱਖਣਾ ਔਰ ਹਿੰਮਤ ਦੇਣਾ ਕਿ ਨਾਮਦਾਨ ਦੀ ਬਖਸ਼ੀ ਤੁਸੀਂ ਕੀਤੀ ਹੋਈ ਹੈ ਤੇ ਭਜਨ ਸਿਮਰਨ ਵੀ ਕਰ ਸਕੀਏ। ਰਸ ਥੈਂਕ ਯੂ ਬਾਬਾ ਜੀ, ਤੁਸੀਂ ਸਾਨੂੰ ਸਭ ਕੁਝ ਦਿੱਤਾ, ਸਾਨੂੰ ਕਦੀ ਆਪਣੇ ਤੋਂ ਦੂਰ ਨਾ ਕਰਿਓ ਤਾਂ ਕਿ ਅਸੀਂ ਤੁਹਾਡੀ ਸੰਗਤ ਦੀ ਸੇਵਾ ਪਿਆਰ ਨਾਲ ਕਰ ਸਕੀਏ। ਬੇਟਾ ਵਿਛੋੜਾ ਬੱਚੇ ਦਿੰਦੇ ਆ, ਮਾਂ-ਬਾਪ ਨਹੀਂ ਕਦੇ ਵਿਛੋੜਾ ਦਿੰਦੇ ਬੇਟਾ। ਬੱਚੇ ਜਿਵੇਂ ਜਿਵੇਂ ਵੱਡੇ ਹੁੰਦੇ ਆ ਨਾ ਉਹਨਾਂ ਦਾ ਧਿਆਨ ਫੈਲਣਾ ਸ਼ੁਰੂ ਹੋ ਜਾਂਦਾ ਹੈਗਾ। ਮਾਂ-ਬਾਪ ਦਾ ਤਾਂ ਧਿਆਨ ਸਗੋਂ ਇਕਾਗਰ ਹੁੰਦਾ ਬੱਚਿਆਂ ਵਿੱਚ। ਸੋ ਇਸ ਕਰਕੇ ਇਹ ਤਾਂ ਸਾਡੇ ਉੱਤੇ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਆਪਾਂ ਕਦੇ ਹੱਥ ਨਾ ਛੱਡੀਏ ਔਰ ਆਪਾਂ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ ਔਰ ਜਿੰਨਾ ਵੀ ਆਪਾਂ ਦੂਜਿਆਂ ਦਾ ਸਾਥ ਦੇ ਸਕਦੇ ਹਾਂ ਦੇਈਏ ਬੇਟਾ। ਬਾਬਾ ਜੀ ਤੁਹਾਡੇ ਜਿਹੜੇ ਇੱਥੇ ਛੋਟੇ ਛੋਟੇ ਬੱਚੇ ਆ ਨਾ ਉਹਨਾਂ 'ਚ ਬੜਾ ਹੀ ਪਿਆਰ ਅਤੇ ਵਿਸ਼ਵਾਸ ਆ ਤੁਹਾਡੇ 'ਚ, ਤਾਂ ਪਲੀਜ਼ ਬਾਬਾ ਜੀ ਇੱਦਾਂ ਹੀ ਬਣਾਈ ਰੱਖਿਓ। ਤੁਸੀਂ ਕੀ ਕਹਿੰਦੇ ਹੋ ਕਿ ਜਿਹੜੇ ਵੱਡੇ ਵੱਡੇ ਬੱਚੇ ਆ ਉਹਨਾਂ 'ਚ ਕੋਈ ਵਿਸ਼ਵਾਸ ਨਹੀਂ ਗਾ? ਨਹੀਂ ਬਾਬਾ ਜੀ ਛੋਟੇ ਛੋਟੇ ਜਿਹੜੇ ਬੱਚੇ ਉਹਨਾਂ 'ਚ ਬਹੁਤ ਪਿਆਰ ਅਤੇ ਵਿਸ਼ਵਾਸ ਆ। ਦੇਖੋ ਆ 2 ਬੈਠੇ ਇਹਨਾਂ ਨੂੰ ਹੈ ਵਿਸ਼ਵਾਸ ਕਿ ਨਹੀਂ ਹੈ? ਉਹ 2 ਵੱਡੇ ਬੱਚੇ ਬੈਠੇ ਹੈਗੇ। ਬਾਬਾ ਜੀ ਨਾਲੇ ਮੇਰਾ ਬੇਟਾ ਬਹੁਤ ਸ਼ਰਾਰਤੀ ਹੈ, ਮੈਨੂੰ ਸਾਰਿਆਂ ਤੋਂ ਕੰਪਲੇਂਟ ਤੋਂ ਆਉਂਦਾ ਕਿ ਬਹੁਤ ਚੰਗੀ ਹੈ। ਐਸ ਉਮਰ 'ਚ ਸ਼ਰਾਰਤ ਚੰਗੀ ਹੁੰਦੀ ਹੈ। ਨਹੀਂ ਹੁਣ ਨਹੀਂ ਕਰੂਗਾ ਤਾਂ ਫਿਰ ਵੱਡਾ ਹੋ ਕੇ ਕਰੂਗਾ, ਫਿਰ ਕੀ ਕਰਾਂਗੇ ਆਪਾਂ? ਬਾਬਾ ਜੀ ਕਿਤੇ ਸੇਵਾ ਤੇ ਵੀ ਲੈ ਕੇ ਜਾਂਦੇ ਹੋ, ਕਹਿੰਦੇ ਤੁਸੀਂ ਕੱਲ ਨੂੰ ਇਹਨੂੰ ਲੈ ਕੇ ਨਾ ਆਈਓ, ਸ਼ਰਾਰਤ ਬਹੁਤ ਕਰਦਾ। ਤੁਸੀਂ ਕਹੋ ਬਾਬਾ ਜੀ ਨੇ ਇਹਨੂੰ ਸਰਟੀਫਿਕੇਟ ਦਿੱਤਾ ਹੋਇਆ ਸ਼ਰਾਰਤ ਦਾ। ਬਾਬਾ ਜੀ ਥੈਂਕ ਯੂ। ਬਾਬਾ ਜੀ ਮੇਰਾ ਇਹ ਸਵਾਲ ਹੈ ਕਿ ਜਿਨ੍ਹਾਂ ਨੂੰ ਨਾਮਦਾਨ ਦਿੱਤਾ ਜਾਂਦਾ ਉਹਨਾਂ ਨੂੰ ਕੁਝ ਸ਼ਬਦ ਦਿੱਤੇ ਜਾਂਦੇ ਆ, ਪਰ ਜਿਹੜੇ ਲੋਕ ਕਈ ਹੈਗੇ ਜਿਨ੍ਹਾਂ ਨੂੰ ਉਹ ਸ਼ਬਦ ਨਹੀਂ ਮਿਲੇ ਪਰ ਤਬ ਵੀ ਭਜਨ ਸਿਮਰਨ ਕਰ ਰਹੇ ਆ, ਉਹਨਾਂ ਸਮੇਂ ਵੀ ਦੇ ਰਹੇ ਆ ਭਜਨ ਸਿਮਰਨ ਨੂੰ, ਕਿ ਉਹਨਾਂ ਨੂੰ ਮੁਕਤੀ ਮਿਲੇਗੀ? ਬੇਟਾ ਦੇਖੋ ਨਾਮਦਾਨ ਵਕਤ ਸਿਰਫ ਤੁਹਾਨੂੰ ਸਮਝਾਇਆ ਜਾਂਦਾ ਹੈ ਕਿ ਮਾਲਕ ਦੇ ਨਾਲ ਕਿਵੇਂ ਰਿਸ਼ਤਾ ਜੋੜਨਾ ਹੈ, ਜੋ ਕੁਝ ਕਰਨਾ ਹੈ, ਕਿਉਂ ਕਰਨਾ ਹੈ। ਰਿਸ਼ਤਾ ਤਾਂ ਜਿੱਦਣ ਤੋਂ ਆਪਾਂ ਵਿਸ਼ਵਾਸ ਰੱਖਦੇ ਹਾਂ ਉਦੋਂ ਤੋਂ ਰਿਸ਼ਤਾ ਸ਼ੁਰੂ ਹੋ ਜਾਊਗਾ ਬੇਟਾ।
ਜੇ ਆਪਾਂ ਇਹ ਕਹੀਏ ਕਿ ਜੀ ਸਿਰਫ ਸਤਸੰਗੀਆਂ ਨੂੰ ਮਿਲੂਗਾ ਤਾਂ ਇਹਦਾ ਮਤਲਬ ਬਾਹਰਲਿਆਂ ਨੂੰ ਨਹੀਂ ਮਿਲੂਗਾ, ਮਿਲੂਗਾ ਤਾਂ ਸਾਰਿਆਂ ਨੂੰ। ਮਾਲਿਕ ਤਾਂ ਨਹੀਂ ਫਰਕ ਰੱਖਦਾ ਬੇਟਾ, ਮਾਲਿਕ ਵਾਸਤੇ ਤਾਂ ਸਾਰੇ ਹੀ ਚੰਗੇ ਆ। ਠੀਕ ਹੈ ਬਾਬਾ ਜੀ, ਦਿਆ ਮੈਂ ਬਣਾ। ਥੈਂਕ ਯੂ ਬਾਬਾ ਜੀ, ਤੁਸੀਂ ਮੈਨੂੰ ਇੰਨੇ ਨਜ਼ਦੀਕ ਤੋਂ ਦਰਸ਼ਨ ਦੇਣ ਦਾ ਮੌਕਾ ਦਿੱਤਾ। ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ ਮਾਲਕਾ। ਤੁਸੀਂ ਮੈਨੂੰ ਸਭ ਕੁਝ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਮਾਲਕਾ। ਬਾਬਾ ਜੀ ਮੇਰੇ ਭਜਨ ਸਿਮਰਨ ਵਿੱਚ ਆ ਰਹੀ ਪ੍ਰੋਬਲਮ ਨੂੰ ਦੂਰ ਕਰ ਦਿਓ। ਬੇਟਾ ਪ੍ਰੋਬਲਮ ਨਹੀਂ ਹੁੰਦੀ, ਪਤਾ ਨਹੀਂ ਤੁਸੀਂ ਕਿਉਂ ਐ ਸਮਝਦੇ ਹੋ ਕਿ ਜੀ ਭਜਨ ਸਿਮਰਨ 'ਚ ਪ੍ਰੋਬਲਮ ਹੁੰਦੀ ਹੈ। ਪ੍ਰੋਬਲਮ ਇਨਸਾਨ ਨੂੰ ਹੁੰਦੀ ਹੈ, ਸਾਡੇ ਕਰਮਾਂ ਕਰਕੇ ਉਤਾਰ ਚੜਾਵ ਹੁੰਦਾ ਹੈ। ਮਗਰ ਜਦੋਂ ਪਿਆਰ ਦੀ ਗੱਲ ਕਰਦੇ ਹਾਂ ਉਹਦੇ 'ਚ ਕਿਹੜੀ ਪ੍ਰੋਬਲਮ ਹੋ ਸਕਦੀ ਹੈ ਬੇਟਾ? ਬਾਬਾ ਜੀ ਮੈਂ ਬਿਨ ਨਾਗਾ ਭਜਨ ਸਿਮਰਨ ਮੈਡੀਟੇਸ਼ਨ ਤਾਂ ਕਰਦੀ ਹਾਂ। ਹਾਂ, ਉਹ ਵੀ ਰਹਾ, ਉਹ ਤੜਫ ਮੈਨੂੰ ਪਿਆਰ ਉਹ ਦੇ ਦਿਓ ਪਹਿਲੇ ਵਾਲਾ। ਆਪਾਂ ਨਹੀਂ ਪਰਖਾਂ 'ਚ ਪੈਣਾ ਬੇਟਾ, ਮਾਲਕ ਦੀ ਬਹੁਤ ਬਖਸ਼ਿਸ਼ ਹੈ, ਬਸ ਆਪਾਂ ਤਾਂ ਕਰੀ ਜਾਣਾ ਹੈ। ਇਹ ਪਰਖ ਮਨ ਵਿੱਚ ਪਾਉਂਦਾ ਹੈਗਾ, ਸਾਨੂੰ ਮਨ ਵਿੱਚ ਦੁਵਿਧਾ ਪਾਉਣ ਵਾਸਤੇ। ਆਪਾਂ ਨਹੀਂ ਡੋਲਣਾ, ਬਸ ਕਰੀ ਚੱਲੋ ਤੁਸੀਂ। ਪਹਿਲੇ ਤਾਂ ਜੱਪਾ ਜਾਪ ਵੀ ਚੱਲਦਾ ਰਹਿੰਦਾ ਸੀਗਾ, ਪਰ ਹੁਣ ਉਹ ਗੱਲ ਨਹੀਂ ਹੁੰਦੀ ਮਾਲਕਾ। ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ, ਸੋ ਇਸ ਕਰਕੇ ਆਪਣਾ ਧਿਆਨ ਕਦੇ ਨਾ ਕਦੇ ਕਿਸੇ ਦੁਨਿਆਵੀ ਚੀਜ਼ ਵਿੱਚ ਚਲੇ ਜਾਂਦਾ ਹੈ। ਤੁਸੀਂ ਕਰੀ ਚੱਲੋ। ਪਰਿਵਾਰ ਤੇ ਸਾਰੇ ਦਇਆ ਮੇਰ ਕਰਨਾ ਬਾਬਾ ਜੀ। ਬਾਬਾ ਜੀ ਕੰਟੀਨ 'ਚ ਸੇਵਾ ਕਰਨ ਦਾ ਮੌਕਾ ਦਿੱਤਾ, ਸਾਰੇ ਗਿਲੇ ਸ਼ਿਕਵੇ ਤੁਸੀਂ ਦੂਰ ਕਰਤੇ ਦਰਸ਼ਨ ਦੇ ਕੇ। ਇੰਨੇ ਸਾਲ ਹੋ ਗਏ ਸਾਨੂੰ। ਯਾਨੀ ਕਿ ਉਸ ਤੋਂ ਪਹਿਲਾਂ ਸੀਗੇ ਗਿਲੇ ਸ਼ਿਕਵੇ? ਸੀਗੇ ਬਾਬਾ ਜੀ, ਦਰਸ਼ਨ ਨਹੀਂ ਸੀ ਨੇੜੇ ਤੇ ਹੁੰਦੇ। ਹੈ ਦਰਸ਼ਨ ਨਹੀਂ ਸੀ ਨੇੜੇ ਤੇ ਹੁੰਦੇ ਹੁਣ। ਹਾਂ, ਥੈਂਕ ਯੂ ਬਾਬਾ ਜੀ, ਥੈਂਕ ਯੂ ਵੈਰੀ ਮਚ। ਬਾਬਾ ਜੀ ਸਭ ਤੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਵਧੀਆ ਪਰਿਵਾਰ ਦਿੱਤਾ, ਇੰਨਾ ਅੱਛਾ ਮਾਹੌਲ ਦਿੱਤਾ और सेवा का मौका देता। बाबा जी ये कृपा बनाई रखना, मरदे दम तक सेवा तो तुसीं अपनी बख्शिश करी रखना बाबा जी। साडे उत्ते ते वैसे भी तुहाडी बड़ी ज़्यादा कृपा हैगी बाबा जी। बाणी च भी आया और गीता च भी हैगा कि कर्मण्य वाधिकार अस्ते महाफलेशु कदाचना, कि असीं अपना कर्म करिए फल दे उत्ते इच्छा ना रखिए। कि बाबा जी यह किस तरह पॉसिबल है कि अगर बच्चा भी कोई अपना पढ़ाई करता या कुछ करता तो उसकी मन में इच्छा होंगी है कि मैं फर्स्ट आवां या कुछ भी है, यह किस तरह पॉसिबल हो सकता? बेटा देखो, जे नतीजा देखांगे, नतीजा ये ठीक हैगा कि इंसान हर वक्त नतीजा देखता है, जो भी करता है, जो भी सोचता है, अगे वधना होवे नतीजा देख के करता है। मगर साडे की फायदे विच है कि आपां नतीजा देखिए, क्योंकि जे आपां फायदा नुकसान देखण लग पे ਸਾਨੂੰ ਆਪਣੇ ਕਰਮਾਂ ਦਾ ਬੋਝ ਚੁੱਕਣਾ ਪਿਆ, ਸਾਡੇ ਤੋਂ ਤਾਂ ਪੂਰਾ ਨਹੀਂ ਹੋਣ ਲੱਗਾ ਬੇਟਾ, ਕਿਉਂਕਿ ਆਪਾਂ ਤਾਂ ਉਹਦੀ ਦਇਆ ਦੇ ਉੱਤੇ ਮੁਨਸਰ ਹੈ। ਉਹ ਦਇਆ ਕਰੂਗਾ ਤਾਂ ਸਾਰੀ ਜ਼ਿੰਮੇਵਾਰੀ ਚੁੱਕੂਗਾ, ਉਹਦੇ ਘਰ ਤੱਕ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਸੋ ਇਸ ਕਰਕੇ ਬੇਟਾ ਆਪਣੀ ਅਵਸਥਾ ਇਹੋ ਜਿਹੀ ਬਣਾਉਣੀ ਹੈ ਕਿ ਆਪਾਂ ਇਸ ਗਿਣਤੀ ਚੋਂ ਨਿਕਲ ਜਾਈਏ, ਫਿਰ ਨਿਸ਼ਕਾਮ ਕਰਮਾ ਹੋ ਜਾਊਗਾ ਬੇਟਾ। ਜੋ ਵੀ ਫਿਰ ਕਦਮ ਚੁੱਕਾਂਗੇ ਉਹ ਨਿਸ਼ਕਾਮ ਹੋ ਜਾਊਗਾ। ਇਸ ਵਕਤ ਜੋ ਵੀ ਕਰਦੇ ਹੈ ਉਹ ਸਾਡੇ ਵਹੀ ਖਾਤੇ ਵਿੱਚ ਜਾ ਰਿਹਾ, ਚੰਗਾ ਮੰਦਾ ਚੰਗਾ ਮੰਦਾ। ਜਿੰਨਾ ਚਿਰ ਚੰਗਾ ਮੰਦਾ ਚੱਲਦਾ ਰਹੂਗਾ ਸਾਨੂੰ ਵਾਪਸ ਆਉਣਾ ਪਊਗਾ। ਜਦੋਂ ਅਸੀਂ ਚੰਗੇ ਮੰਦੇ ਤੋਂ ਉੱਤੇ ਹੋ ਗਏ ਫਿਰ ਉਹਦੀ ਜ਼ਿੰਮੇਵਾਰੀ ਹੈ, ਫਿਰ ਸਾਡੇ ਉੱਤੇ ਤਾਂ ਕੋਈ ਬੋਝ ਨਹੀਂ ਨਾ ਬੇਟਾ। जी 84 ਦੀ ਗੇਟ ਤੋਂ ਬਚਾ ਲਓ ਇਸ ਵਾਰੀ ਅਰਦਾਸ। ਬਾਬਾ ਜੀ ਆਪ ਜੀ ਦੇ ਸੇਵਾਦਾਰ ਦੀ ਆਪ ਜੀ ਦੇ ਚਰਨਾਂ ਵਿੱਚ ਇੱਕ ਤੇ ਆਖਰੀ ਅਰਜ਼ ਹੈ, ਕਬੂਲ ਕਰਨਾ ਬਾਬਾ ਜੀ। ਬਾਬਾ ਜੀ ਆਪ ਜੀ ਦੇ ਵੱਲੋਂ ਜੋ ਆਪ ਜੀ ਦੇ ਸੇਵਾਦਾਰ ਨੂੰ ਸੇਵਾ ਬਖਸ਼ੀ ਗਈ ਹੈ ਉਸ ਨੂੰ ਠੀਕ ਤਰੀਕੇ ਨਾਲ ਕਰਨ ਦਾ ਹਿੰਮਤ ਬਲ ਬਖਸ਼ਣਾ। ਨਹੀਂ ਆਖਰੀ ਤਾਂ ਮੈਂ ਮੰਨ ਸਕਦਾ ਹਾਂ, ਆਖਰੀ ਵੀ ਕਿਵੇਂ ਹੋ ਗਈ? ਹਾਲੇ ਤੇਰਾ ਜੀਵਨ ਖਤਮ ਹੋ ਗਿਆ, ਤੂੰ ਵਾਅਦਾ ਕਰਦਾ ਕਿ ਅੱਗੇ ਤੋਂ ਕੁਝ ਨਹੀਂ ਮੰਗੇਗਾ। ਬਾਬਾ ਜੀ ਬਸ ਐਸਾ ਕੋਈ ਕੁਕਰਮ ਨਾ ਹੱਥੋਂ ਹੋਵੇ ਜਿਸ ਦੇ ਨਾਲ ਆਪ ਜੀ ਤੇ ਮਾਤਾ ਪਿਤਾ ਦੇ ਕੋਈ ਕਲੰਕ ਲੱਗੇ। ਦੇਖੋ ਬੇਟਾ, ਆਪਣੇ ਵਿੱਚੋਂ ਕੋਈ ਵੀ ਪਰਫੈਕਟ ਨਹੀਂ ਗਾ। ਜੇ ਆਪਾਂ ਜਨਮ ਲਿੱਤਾ ਔਗਣਾ ਕਰਕੇ ਲਿੱਤਾ, ਸਾਡੇ ਵਿੱਚ ਕੋਈ ਕਮੀ ਸੀ, ਕਮਜ਼ੋਰੀਆਂ ਸੀ, ਇਸੇ ਕਰਕੇ ਜਨਮ ਮਿਲਿਆ ਬੇਟਾ। ਹੁਣ ਜੇ ਸਾਡੇ ਵਿੱਚ ਇੰਪਰਫੈਕਸ਼ਨ ਹੈ ਤਾਂ ਗਲਤੀ ਤਾਂ ਹੋਊਗੀ, ਪਰਫੈਕਟ ਹੁੰਦੇ ਤਾਂ ਆਪਾਂ ਇੱਥੇ ਨਹੀਂ ਹੋਣਾ ਸੀਗਾ। ਆਪਣੇ ਵੱਲੋਂ ਆਪਾਂ ਸੋਚ ਸਮਝ ਕੇ ਨਾ ਕਰੀਏ, ਇਤਿਆਦ ਵਰਤੀਏ, ਜ਼ਿੰਦਗੀ ਤੋਂ ਸਿੱਖੀਏ। ਸਿੱਖਾਂਗੇ ਜ਼ਿੰਦਗੀ ਤੋਂ ਬਖਸ਼ਿਸ਼ ਹੀ ਬਖਸ਼ਿਸ਼। ਬਾਬਾ ਜੀ ਆਪਣੇ ਭਾਣੇ ਵਿੱਚ ਰਹਿਣ ਦਾ ਬਲ ਬਖਸ਼ਣਾ, ਭੁੱਲਣ ਹਰ ਭਾਜੀ ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। Babaji, work is worship. We have been told since childhood. Does that mean that whatever work and seva that we do selflessly, nishkam bhav se, and without any expectations, can that be considered as part of the meditation? Well, see, meditation is basically getting in touch with the creative power.
that creative power who has created the world, who is sustaining the world. And it is only with the help of that creative power that we can cleanse the vessel of the karmas. Every other seva is basically a means, it is not the end. A means to create the right atmosphere. So whatever you do on the outside is to create an atmosphere. And yes, seva doesn't mean just going to a religious place. Seva means whatever you do in a selfless manner. Whether it is your work, it is your looking after the children, looking after your in-laws, or whatever. Whatever you do in a selfless manner will help you to create a conducive and positive atmosphere which will be fruitful for your meditation. Babaji, can you please help me build up that meditation which will create that atmosphere as well as give me the strength to do we have to take the first step now. Whatever you do, he will give you much more. But to say that he will do everything for us, he can give you a push. Child is running, the parent can give him a little push. But if he is standing out there, he gives him a push, he'll fall down. So we put in our best and he will help us. Babaji, what message can I take for my elderly parents who have been craving for your darshans for last so many months but have not been able to come forth for your darshan? Nee, beta, I mean, we have to stay in the Lord's will. And if we can stay, I think remembering him or loving him, we don't need a specific place or a specific time. That should be in our heart, no? Yes. And Babaji, thank you so much for your protection and help. The whole world is suffering and you please keep us under your banner and your protection. Thank you. ਬਾਬਾ ਜੀ ਤੁਹਾਡੀ ਦਇਆ ਮੇਰੇ ਨਾਲ ਬੈਠਕ ਪੂਰੀ ਹੈਗੀ 2.5 ਦੇ 5 ਘੰਟੇ ਸਾਰੀ ਰਾਤ ਹੀ ਬੈਠੇ ਰਹਿੰਦੇ ਆ ਬਾਬਾ ਜੀ ਪਰ ਜਦੋਂ ਧਿਆਨ ਕਰਨੇ ਆ ਤਾਂ ਇੱਥੇ 10 ਸੈਕਿੰਡ 15 ਸੈਕਿੰਡ ਤੋਂ ਤੁਹਾਡਾ ਧਿਆਨ ਨਹੀਂ ਆਉਂਦਾ ਬਾਬਾ ਜੀ ਇੱਕਦਮ ਚਲਾ ਜਾਂਦਾ ਬੜਾ ਜ਼ੋਰ ਪਾਣਾ ਪੈਂਦਾ ਦਿਮਾਗ ਤੇ। ਨਹੀਂ ਬੇਟਾ ਧਿਆਨ ਆਪਣੇ ਵਾਸਤੇ ਗੱਲ ਨਹੀਂ ਤੁਸੀਂ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਗਾ ਲਿਓ ਤੁਸੀਂ ਜਿੰਨਾ ਮਰਜ਼ੀ ਧੱਕਣ ਦੀ ਕੋਸ਼ਿਸ਼ ਕਰੋ ਨਹੀਂ ਬਣੂਗਾ ਠੀਕ ਹੈ ਨਾ ਇਹਦਾ ਤਾਲੁਕ ਹੈਗਾ ਮਨ ਦੇ ਨਾਲ ਜਿੰਨਾ ਚਿਰ ਮਨ ਵਿੱਚ ਉਤਾਵਲਾਪਨ ਹੈ ਧਿਆਨ ਨਹੀਂ ਆਣਾ ਚਲਦੇ ਪਾਣੀ 'ਚ ਸ਼ਕਲ ਨਹੀਂ ਦੇਖ ਸਕਦੇ ਪਾਣੀ ਪੂਰੀ ਤਰ੍ਹਾਂ ਸਥਿਰ ਹੋਊਗਾ ਤਾਂ ਸ਼ਕਲ ਦਿਖਾਈ ਦੇਊਗੀ ਸੋ ਇਸ ਕਰਕੇ ਆਪਣਾ ਕੰਮ ਹੈ ਕਿ ਸਿਮਰਨ ਦੇ ਨਾਲ ਆਪਾਂ ਮਨ ਨੂੰ ਸਥਿਰ ਕਰਨ ਦੀ ਕੋਸ਼ਿਸ਼ ਕਰੀਏ ਮਨ ਵਿੱਚ ਸਥਿਰਤਾ ਆਊਗੀ ਤਾਂ ਧਿਆਨ ਆਊਗਾ ਨਹੀਂ ਤਾਂ ਨਹੀਂ ਆਊਗਾ ਬੇਟਾ ਬਾਬਾ ਜੀ ਮੈਂ 12-13 ਸਾਲ ਦਾ ਸੀ ਮੇਰੀ ਮਾਂ ਚੋਲਾ ਛੱਡ ਗਈ ਸੀ ਤੇ ਮੇਰੀ ਮਾਂ ਦੀ ਇੱਕੋ ਹੀ ਖਵਾਇਸ਼ ਸੀ ਕਿ ਮੈਂ ਤੇਰਾ ਵਿਆਹ ਵੇਖ ਕੇ ਜਾਵਾਂ ਤੇ ਬਾਬਾ ਜੀ ਮੈਨੂੰ ਇਹ ਧਿਆਨ ਹੈ ਕਿ ਦੋ ਰੂਹ ਭਟਕਦੀ ਤੇ ਨਹੀਂ ਪਈ ਨਾ 84 ਚੱਕਰ 'ਚ ਰੂਹ ਨਾ ਹੋਵੇ ਬਾਬਾ ਜੀ ਉਹ ਰੂਹ ਤੁਸੀਂ ਸੱਚਖੰਡ ਲੈ ਕੇ ਜਾਣਾ ਕਿਉਂਕਿ ਮੈਂ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ ਸੀ ਅੱਜ ਵੀ ਮੈਨੂੰ ਯਾਦ ਆਉਂਦੀ ਜਦੋਂ ਸਿਮਰਨ ਦੇ ਬਿਨਾਂ ਧਿਆਨ ਆਉਂਦਾ ਮਾਂ ਬਾਪ ਸਾਰਿਆਂ ਨੂੰ ਹੀ ਯਾਦ ਆਉਂਦੇ ਆ ਕੋਈ ਆਪਣਾ ਠੀਕ ਹੈ ਹਰ ਇੱਕ ਦਾ ਆਪਣਾ ਰਿਸ਼ਤਾ ਹੁੰਦਾ ਬੇਟਾ ਕੋਈ ਉਹਨੂੰ ਬਿਆਨ ਕਰ ਲੈਂਦਾ ਕੋਈ ਨਹੀਂ ਬਿਆਨ ਕਰਦਾ ਮਗਰ ਆਪਾਂ ਨਾਲ ਇਹ ਵੀ ਦੇਖਣਾ ਕਿ ਉਹਨਾਂ ਦਾ ਫਾਇਦਾ ਕਿਸ ਚੀਜ਼ ਵਿੱਚ ਸੀ ਆਪਾਂ ਤਾਂ ਆਪਣਾ ਸਵਾਰਥ ਦੇਖਦੇ ਹਾਂ ਹੁਣ ਸਾਨੂੰ ਕਿਸੇ ਦੀ ਕਮੀ ਮਹਿਸੂਸ ਹੁੰਦੀ ਹੈ ਅਸੀਂ ਸੋਚਦੇ ਹਾਂ ਬਸ ਕਿ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਰੱਖ ਲਈਏ ਆਪਾਂ ਮਗਰ ਜੇ ਉਹਨਾਂ